ਸ਼ੰਕਰ ਦੇ ਬਹੁਤ ਕਰੀਬ ਦੱਸਿਆ ਜਾਂਦਾ। ਬਹੁਤ ਲੋਕ ਇਸ ਨੂੰ ਗਲੇ ਦੇ ਵਿੱਚ, ਹੱਥ ਦੇ ਵਿੱਚ ਧਾਰਨ ਕਰਦੇ ਨੇ, ਪਰ ਇਹਦਾ ਪੇੜ ਸ਼ਾਇਦ ਕਈਆਂ ਨੇ ਬਹੁਤ ਘੱਟ, ਬਹੁਤ ਰੇਅਰ ਦੇਖਿਆ ਹੋਏਗਾ। ਤਾਂ ਇਹ ਰੁਦਰਾਕਸ਼ ਨੇ ਹੈਗੇ, ਜਦੋਂ ਇੱਥੋਂ ਗਿਰਦੇ ਨੇਗੇ ਤਾਂ ਉਸ ਤੋਂ ਬਾਅਦ ਰੁਦਰਾਕਸ਼ ਦੀ ਮਾਲਾ ਜਾਂ ਰੁਦਰਾਕਸ਼ ਜਿਹੜਾ ਹੱਥ ਦੇ ਵਿੱਚ ਲੋਕ ਹੈ ਉਹ ਪਾਉਂਦੇ।